ਦਿੱਲੀ ਦੇ ਨਿਜ਼ਾਮੂਦੀਨ ਇਲਾਕੇ ਵਿੱਚ ਤਾਬਿਲ ਗਾਹੀ ਜਮਾਤ ਦੇ ਮਰਕਜ਼ ਨੂੰ ਕਰੋਨਾ ਜਿਹਾਦ ਤੋਂ ਲੈ ਕੇ ਪਤਾ ਨਹੀਂ ਕੀ ਨਾਮ ਦੇਣ ਵਾਲਾ ਮੀਡੀਆ ਮੱਧ ਪ੍ਰਦੇਸ਼ ਵਿੱਚ ਹੋਏ ਸ਼ਰਾਧ ਨੂੰ ਲੈ ਕੇ ਚੁੱਪ ਹੈ, ਜਿੱਥੇ 800 ਤੋਂ ਵੱਧ ਲੋਕ ਇਕੱਠੇ ਹੋਏ ਅਤੇ 12 ਤੋਂ ਵੱਧ ਇਹਨਾਂ 'ਚੋਂ ਕਰੋਨਾ ਪੋਜ਼ਿਟਿਵ ਪਾਏ ਗਏ ਹਨ। ਮੱਧ ਪ੍ਰਦੇਸ਼ ਦੇ ਮੋਰੀਨਾ ਵਿੱਚ 20 ਮਾਰਚ ਨੂੰ ਹੋਏ ਇਸ ਸ਼ਰਾਧ ਸੈਰਮਨੀ ਵਿੱਚ ਸੈਂਕੜੇ ਲੋਕ ਸ਼ਰੀਕ ਹੋਏ। ਇੱਕ ਸ਼ਖਸ ਜੋ ਦੁਬਈ ਵਿੱਚੋਂ ਬਤੌਰ ਵੇਟਰ ਕੰਮ ਕਰਦਾ ਹੈ, ਉਸਨੇ ਆਪਣੇ 17 ਮਾਰਚ ਨੂੰ ਭਾਰਤ ਵਾਪਸੀ ਤੋਂ ਬਾਅਦ ਆਪਣੀ ਮਾਤਾ ਦੇ ਦੇਹਾਂਤ ਉੱਪਰ ਸ਼ਰਾਧ ਕਰਵਾਇਆ ਸੀ। ਹਾਲਾਂਕਿ ਵਿਦੇਸ਼ ਤੋਂ ਪਰਤਣ ਤੇ ਸਰੀਰ ਵਿੱਚ ਲੱਛਣ ਮਹਿਸੂਸ ਹੋਣ ਦੇ ਬਾਵਜੂਦ ਉਹ ਆਪਣੇ ਰਿਸ਼ਤੇਦਾਰਾਂ ਨੂੰ ਮਿਲਦਾ ਰਿਹਾ ਅਤੇ ਘੁੰਮਦਾ ਰਿਹਾ। 20 ਮਾਰਚ ਨੂੰ ਉਸ ਵੱਲੋਂ ਕਰਾਈ ਸ਼ਰਾਧ 'ਚ ਸੈਂਕੜੇ ਲੋਕ ਜੁੜੇ ਅਤੇ ਫਿਰ 25 ਮਾਰਚ ਨੂੰ ਇਹ ਸ਼ਖਸ ਆਪਣੀ ਪਤਨੀ ਸਮੇਤ ਹਾਲਤ ਵਿਗੜਨ ਤੇ ਹਸਪਤਾਲ ਗਿਆ, ਜਿੱਥੇ ਉਸਦਾ ਟੈਸਟ ਕਰੋਨਾ ਪੋਜ਼ਿਟਿਵ ਆਇਆ। ਪਰ ਉਦੋਂ ਤੱਕ ਇਹ ਜੋੜਾ ਕਈ ਪਰਿਵਾਰਾਂ ਨੂੰ ਮਿਲ ਚੁੱਕਾ ਸੀ। ਉਸ ਤੋਂ ਬਾਅਦ 10 ਹੋਰ ਜਿਨ੍ਹਾਂ ਨੇ ਸਮਾਗਮ ਵਿੱਚ ਹਿੱਸਾ ਲਿਆ ਸੀ ਉਹ ਪੋਜ਼ਿਟਿਵ ਪਾਏ ਗਏ। ਇਸ ਸ਼ਖਸ ਦਾ ਭਰਾ, ਉਸਦੀ ਪਤਨੀ, ਉਸਦਾ ਪੁੱਤਰ, ਉਹਨਾਂ ਦੀ ਨੂੰਹ ਅਤੇ ਉਹਨਾਂ ਦੇ 2 ਬੱਚੇ ਸਮੇਤ 6 ਮਹੀਨੇ ਦਾ ਇੱਕ ਛੋਟਾ ਬੱਚਾ ਅਤੇ ਇਸਦੇ ਪਰਿਵਾਰ 'ਚੋਂ 4 ਮੈਂਬਰ ਕਰੋਨਾ ਪੋਜ਼ਿਟਿਵ ਪਾਏ ਗਏ। ਹਾਲਾਂਕਿ ਪ੍ਰਸ਼ਾਸਨ ਵੱਲੋਂ ਚੌਕਸੀ ਵਿਖਾਉਂਦਿਆਂ ਉਹਨਾਂ ਸਭ ਦੀ ਨਿਸ਼ਾਨਦੇਹੀ ਕੀਤੀ ਜਾ ਰਹੀ ਹੈ ਜਿਨ੍ਹਾਂ ਦੇ ਸੰਪਰਕ ਵਿੱਚੋਂ ਆਏ ਸਨ। ਸਭ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਇੱਕ ਪਾਸੇ ਜਿੱਥੇ ਦਿੱਲੀ ਦੇ ਨਿਜ਼ਾਮੂਦੀਨ ਇਲਾਕੇ ਵਿੱਚ ਹੋਈ ਮਰਕਜ਼ ਉੱਪਰ ਹੀ ਕਰੋਨਾ ਫੈਲਾਉਣ ਦੀ ਜ਼ਿੰਮੇਵਾਰੀ ਪਾ ਦਿੱਤੀ ਗਈ, ਪਰ ਮੁਲਕ ਵਿੱਚ ਕਰੋਨਾ ਮਹਾਮਾਰੀ ਦੇ ਪੈਰ ਪਸਾਰਨ ਦਰਮਿਆਨ ਸੈਂਕੜਿਆਂ ਦੇ ਇਕੱਠ ਵਾਲੇ ਸ਼ਰਾਧ ਕਿਵੇਂ ਪ੍ਰਸ਼ਾਸਨ ਦੇ ਨੱਕ ਹੇਠ ਹੋ ਰਹੇ ਨੇ, ਇਸ ਬਾਰੇ ਕੋਈ ਕਿਉਂ ਨਹੀਂ ਬੋਲ ਰਿਹਾ? ਗਲੋਬ ਐਡਵਾਈਸ ਓਵਰਸੀਜ਼ ਐਜੂਕੇਸ਼ਨ ਅਤੇ ਇਮੀਗ੍ਰੇਸ਼ਨ ਕੰਪਨੀ ਹੈਗੀ ਹੈ। ਸਾਨੂੰ 35 ਸਾਲ ਦਾ ਐਕਸਪੀਰੀਅੰਸ ਹੈ। ਅਸੀਂ ਬੱਚਿਆਂ ਨੂੰ ਉਹਨਾਂ ਦੇ ਪ੍ਰੋਗਰਾਮ ਸਿਲੈਕਸ਼ਨ ਅਤੇ ਸਕੋਲਰਸ਼ਿਪਸ ਵਿੱਚ ਹੈਲਪ ਕਰਦੇ ਹਾਂ। ਅਸੀਂ ਬੱਚਿਆਂ ਨੂੰ ਅਪ ਟੂ 50 ਲੱਖ ਤੱਕ ਸਕੋਲਰਸ਼ਿਪਸ ਲੈ ਕੇ ਦਿੱਤੀਆਂ ਹੋਈਆਂ ਨੇ। ਅਸੀਂ ਬੱਚਿਆਂ ਦੇ ਵੀਜ਼ਾ, LORs, SOP 'ਚ ਹੈਲਪ ਕਰਦੇ ਹਾਂ ਅਤੇ ਪੋਸਟ ਲੈਂਡਿੰਗ ਸਰਵਿਸਿਸ ਵਿੱਚ ਏਅਰਪੋਰਟ ਪਿਕਅਪ ਅਤੇ ਉਹਨਾਂ ਦੀ ਟੈਂਪਰੇਰੀ ਅਕੋਮੋਡੇਸ਼ਨ ਦਾ ਇੰਤਜ਼ਾਮ ਵੀ ਕਰਦੇ ਹਾਂ। ਜੇਕਰ ਤੁਹਾਨੂੰ ਸਾਡਾ ਇਹ ਉਪਰਾਲਾ ਚੰਗਾ ਲੱਗਾ ਹੈ ਤਾਂ ਇਸ ਨੂੰ ਲਾਈਕ ਕਰੋ, ਸ਼ੇਅਰ ਕਰੋ ਅਤੇ ਸਾਡੇ YouTube ਚੈਨਲ ਨੂੰ ਸਬਸਕ੍ਰਾਈਬ ਕਰੋ।